ਆਪਣੇ ਬੇਜਵਾਨ ਜਿਹੜੇ ਹੈਗੇ ਆ ਬੇਸਹਾਰਾ ਜਿਹੜੇ ਜ਼ਖਮੀ ਹਾਲਤ ਦੇ ਵਿੱਚ ਲਿਆਏ ਜਾਂਦੇ ਆ ਔਰ ਇਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਉੱਥੇ ਹੀ ਕੱਲ੍ਹ ਦੀ ਜਿਹੜੀ ਘਟਨਾ ਹੈਗੀ ਆ ਜਿੱਥੇ ਜਾਣੀ ਕਿ ਗਰਮੀ ਬਹੁਤ ਜ਼ਿਆਦਾ ਹੋਣ ਦੀ ਵਜ੍ਹਾ ਦੇ ਕਰਕੇ 7 ਅਲੱਗ ਅਲੱਗ ਪ੍ਰਜਾਤੀਆਂ ਦੇ ਜਿਹੜੇ ਸੱਪ ਜਿਹੜੇ ਹੈਗੇ ਆ ਰੈਸਕਿਊ ਕੀਤੇ ਗਏ ਹੈਗੇ ਆ, ਜਿਹੜੇ ਕਿ ਆਪਾਂ ਫਸਟ ਸੈਕਿੰਡ ਔਰ ਥਰਡ ਜਿਹੜੇ ਹੈਗੇ ਆ ਸਪੈਕਟੀਕਲ ਕੋਬਰੇ ਹੈਗੇ ਆ ਜਿਹੜੇ ਬਹੁਤ ਜ਼ਿਆਦਾ ਜ਼ਹਿਰੀਲੇ ਆ। ਨੰਬਰ ਦੂਸਰੇ ਦੇ ਜਿਹੜੇ ਹੈਗੇ ਆ ਕੋਮਨ ਕ੍ਰੇਟ ਹੈਗੇ ਆ, ਇਹ ਬਹੁਤ ਹੀ ਜ਼ਿਆਦਾ ਹੈਗੇ ਆ ਜ਼ਹਿਰੀਲੇ, ਰਾਤ ਨੂੰ ਹੀ ਅਟੈਕ ਕਰਦੇ ਆ ਜ਼ਿਆਦਾਤਰ। ਔਰ ਜਿਹੜੇ 2 ਰੈਡ ਸਨੇਕ ਹੈਗੇ ਆ ਅਤੇ ਜਿਹੜੇ ਰੈਸਕਿਊ ਕੀਤੇ ਆ ਉਹ ਸਾਡੇ ਸਾਥੀ ਜਿਹੜੇ ਕਰਨ ਭਾਜੀ ਬਜਵਾੜੇ ਤੋਂ, ਜਿਨ੍ਹਾਂ ਨੇ ਰੈਸਕਿਊ ਕੀਤੇ ਅਲੱਗ ਅਲੱਗ ਜਗ੍ਹਾ ਤੋਂ, ਅਤੇ ਇਹ ਆਪ ਹੀ ਦੱਸਣਗੇ ਕਿੱਥੋਂ ਕਿੱਥੋਂ ਇਹ ਰੈਸਕਿਊ ਕਰਕੇ ਲਿਆਂਦੇ ਗਏ ਆ। ਬੀਤੇ ਹੋਏ ਦਿਨ ਦੇ ਵਿੱਚ ਸੱਪਾਂ ਦਾ ਜਿਹੜਾ ਰੈਸਕਿਊ ਕੀਤਾ ਗਿਆ ਸੀਗਾ, ਬਰਸਾਤ ਦਾ ਮੌਸਮ ਹੈਗਾ ਆ, ਜਿਸ ਮੌਸਮ ਦੇ ਕਰਕੇ ਸੱਪਾਂ ਦਾ ਨਿਕਲਣਾ ਆਮ ਗੱਲ ਹੈਗਾ ਆ, ਔਰ ਇਹਨਾਂ ਦਾ ਰੈਸਕਿਊ ਜੋ ਕਰਕੇ ਹੁਣ ਇਹਨਾਂ ਨੂੰ ਸਹੀ ਜਗ੍ਹਾ ਦੇ ਉੱਪਰ ਛੱਡ ਰਹੇ ਆ, ਜੋ ਕਿ ਇਹਨਾਂ ਦਾ ਆਪਣਾ ਖੁਦ ਦਾ ਮਾਹੌਲ ਹੈਗਾ ਆ, ਜੰਗਲੀ ਮਾਹੌਲ ਆ, ਅਤੇ ਇਸ ਵੇਲੇ ਇਹਨਾਂ ਨੂੰ ਆਪਾਂ ਚੌਹਾਲ ਤੋਂ ਉੱਪਰ ਚੜ੍ਹਾਈ ਦੇ ਉੱਪਰ ਛੱਡ ਰਹੇ ਹਾਂ। ਬਹੁਤ ਵਧੀਆ ਇਹਨਾਂ ਦੇ ਲਈ ਵਾਤਾਵਰਨ ਹੈਗਾ ਜੋ ਕਿ ਆਪਾਂ ਦੇਖ ਸਕਦੇ ਹਾਂ ਸਹੀ ਹਾਲਾਤ ਦੇ ਵਿੱਚ ਔਰ ਸਹੀ ਹੈਗੇ ਆ। ਕਿਆ ਬਾਤ ਹੈ, ਇੱਕ ਮਿੰਟ ਹੋਰ ਨਾ ਛੱਡਿਓ, ਪਹਿਲਾਂ ਆਹ ਲਓ ਭਾਜੀ ਲਾਈਓ, ਟਿਕਰਾ ਨੱਪੋ ਪਹਿਲਾਂ ਨੱਪ ਲਓ, ਨਿਕਲੇ ਨਿਕਲੇ ਇੱਦਾਂ ਨਾ ਠੇ ਆਪ ਕਿਤਨ ਭਾਜੀ ਫੜੋ ਮੈਂ ਕੱਢਦਾ ਦਿਓ ਭਾਜੀ